हाँ अभी फौत हो गया। ओ दो दो मेरे दादाजी यहाँ ना अमीर खान अभी फौत हो गए ने। हाँ ना बाद हूँ दासी एक अभी फौत हो गया। लो जी मैं अज पहुंचा पिंड बसियाली। बसियाला पिंड गढ़शंकर तहसील का पिंड है, जिला है हुशियारपुर। भावें कि नवें शहर के बहुत नेड़े पैंदा, नवां शहर ज़िला हैडक्वार्टर है और इतों सिर्फ 5 किलोमीटर दूर है, तो जिहड़ा हुशियारपुर है इतों 55 किलोमीटर दूर है। तो ज़िला भर का हुशियारपुर ही है जी। तो असी गलबात करांगे बजुर्गों नाल। बजुर्ग इस बसियाले पिंड के जद्दी वसनीक ने। असी पुछांगे भी 47 तो पहला किस तरह का पिंड सी, पिंड किवें बदलिया, 47 च की होया, ये सारिया गल्ला पुछांगे। बाबा जी सत श्री अकाल जी। सत श्री अकाल जी। की नाम जी अपना? मेला सिंह। ठीक है जी। बाबा जी 47 च किन्नी उम्र सी तुहाडी? 47 साढ़े 20 साल दी। पूरा याद है सारा कुछ? हाँ जी, तने मुसलमान साहब याद है मेरे जी। ये किन्ने क लंबड़दार सीगे इत्थे? लंबड़दार साढ़े 2 ने जी। की नाम सी? एक ना मेहंदी एक ना गामी खां। अच्छा, दोनों लंबरदारियाँ मुसलमाना को? मुसलमाना को। मुसलमान मेरा ख्याल राजपूत से ना तुहाडे पिंड? हाँ जी राजपूत। ठीक। इन्हां दीआं पत्तियां दे की नाम सीगे जी, जिहड़ियां 2 पत्तियां सी? पत्तियां साढ़े को है ही ना सी, पत्ती पूरे रलवा पिंड दा जी। जी जो तक पासा होवे फिर पत्ती बन जाए, बिच रलवी जमीन असीं बहुंदे थे, उन्हां ने जमीनां बहुंदे कर ले सब खांदे पीते थे बिच ही जी। ठीक। ते मुसलमान किन्ने क होणगे, किन्ने क घर होणगे मुसलमानां दे? मुसलमानां दे घर 20 घर ते। अच्छा जी। हां ते बाकी बरादरियां सीगियां सैणी सीगे? सैणी आधर्मी वाल्मीकिए ए सीगे जी। हां जी रामगढ़ीए। ज्यादा आबादी गैर मुसलमान दी सीगी? हां जी हां जी। मुसलमान घट सीगे? मुसलमान बहुत घट दे जी जी। मालक दे बहुत पिंड दे तकड़े मालक दे। वैसे किन्ना रकबा है पिंड का? मैं लगता रकबा भी कोई बहुत ज्यादा नहीं होना। रकबा है 600-700 कमा जी। जी जी ठीक। तो बड़ा मालक कौन सीगा जी? बड़ा मालदार साहब गामी खान था जी। लंबरदार। लंबरदार
जी जी ठीक। होर एक ओम दराज था मुसलमान जी, एक और छोटा बलैर खां था। अच्छा, मौला बलैर खां। अच्छा जी, ताड़े नाल मेल जोल वधिया सी। हाँ जी, मेल जोल बहुत वधिया जी। बबे ताड़े हाण दे किहड़े सीगे? हाँ दे सामने आए थोड़े थोड़े बड़े थे जड़े थोड़े मैं नौ लैंना, बाकी दे हाँ दे थे मुंडिया कबाल था मुश्ताक थे इन्होंने सारे कहना नू कुछ था कहे कुछ तो कई नौ थे हूँ है तो सारे हम जानते रहा सा नौ भी जाते साढ़ा भी दिमाग थोड़ा फर्क पे आया। नहीं तुम सोच के बोलो जेडे ते बिल्कुल नाल दे सके जिन्होंने नाल दे मुश्ताक जी, बाकी दलावर जी, अकबाल मुसफदार जी जी वगैरह तालब वगैरह बाकी थे गए संताली वगैरह संताली सवाज खां अवाद खां छजू खां सूला वगैरह छजू का भरा फत्तू जलाहा बत्ती जलाहा मेहू जलाहा अल्लाह बख्श जलाहा मौले खां जलाहा मुहम्मद अली चौकीदार जलाहा ओला गां मुंडा बाबू शाह जलाहा बड्डे शाह फकीर नूरा जलाहा ओला मुंडा तालब जलाहा एक ओला मुंडा फिर नूरा था ओद नौ भी नूरा जला पे फिर नौ भी नूरा फिर पुत का भी नौ नूरा ही मेहू जलाए दा अली ओला एक मुंडा नली अली एक नूरा एक रहमद अली चूड़े खां मुंडा चूड़े खां और मुंडे किश्ती अली अहमद एक संताली एक ओला मुंडा दलावर एक होर फकीर था छजू सा और मुंडे लाहौरे रहने थे उठे है ना सी एक होर से पूर खुशिया फत्तू जलाहा। चलो बहुत तुहानू ना याद है। हाँ जी सारे हत्थां गए साढ़े सारे ना बंदे खेलते रहे साढ़े नाल हथे रहे सारे जाओ बाजी पूछ लो उम्र भी 85-95 साल में पहुँच गई अभी तो फिर थोड़ा दिमाग मारे हूँ टक्करदा नहीं ना मेरे सब को पूछ लो जी जी सारे मुसलमान बाजी कहने मेरी ऐनी उम्र मैं दस तो मुसलमान नौ कहे है मैं तो सारे पूछ लो इन्होंने बच्चे नहीं पूछ लो वाजी वाह। हाँ जी सारे साढ़े मुसलमान सारे ना नाले रहे अभी नाले उन्होंने पले हैं सन 47 रोज जाइए आप जाते रहे हैं जी उन्होंने दिन कोई चज थोड़ा था जिस वे मुसलमान सन 47 की कोई ऐसा लाशा पी देखो नहीं कहते हैं तो 13-13 बंदे कट्ठे करते गड़ासा खूब भरते लोगों ने सत नहीं देख होंगे थोड़ी उम्र घटते ना सा देखना सी होंगे बजे इन्होंने बच्चे तीन तीन कंधे पाते दे झटका इन्होंने बच्चे अड़ास पढ़ पढ़ के अत क्या बार मैं सब डगाम पनाम महालो भैंसो पाई गोली चले इतने गोली आवे भज लै लोहने सिरों पर रखे मार इटा पैन उपरों जी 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 कहते चज थोड़ा उस वेले बाकी जे अजकल न्याणे क्या हो पता। अच्छा बाबा स्कूल कितने होंगे स्कूल आला चौर जी सारे उत्थे पढ़ जाते उठे भी पीन भी तो ਤੁਸੀਂ ਗਏ ਸੀ ਪੜ੍ਹਨ? ਨਾ ਸਾਨੂੰ ਪੜ੍ਹਾਇਆ ਨਹੀਂ ਸਾਨੂੰ ਡੰਗਰੇ ਚਰਾਏ ਪੜ੍ਹਿਆ ਨਾ ਜੀ ਜੀ ਬਾਕੀ ਭਰਾ ਦੋ ਪੜ੍ਹਾਏ ਤੇ ਉਹਨਾਂ 'ਚ ਵੀ ਖੜ ਗਿਆ ਫਿਰ ਭਰਾਉਂ ਗਾਹਾਂ ਨਿਆਣੇ ਪੜ੍ਹਾਏ ਮੈਂ ਦੋ ਮੁੰਡੇ ਪੋਟੇ ਵੀ ਪੜ੍ਹਾਏ ਆ। ਚਲੋ ਵਧੀਆ ਵਧੀਆ ਪੋਟੀਆਂ ਵੀ ਪੜ੍ਹਦੀਆਂ ਬਹੁਤ ਚੰਗੀ ਗੱਲ ਹੈ ਬਾਬਾ ਜੀ ਠੀਕ ਹੈ। ਹਾਂਜੀ ਸਾਨੂੰ ਤਾਂ ਕਿਸੇ ਨੇ ਪੜ੍ਹਾਇਆ ਨਹੀਂ ਪੂਰਾ ਲਾੜੇ ਰੱਖਿਆ ਚਲੋ ਜੀ ਮੈਂ ਸਾਂ ਛੱਡ ਲਓ ਲੈ ਲਓ ਜੰਗਲ ਨੂੰ। ਬਾਬਾ ਜੀ ਮਸੀਤਾਂ ਕਿੰਨੀਆਂ ਸੀ ਇੱਥੇ? ਮਸੀਤ ਇੱਕ ਉਹ ਵੀ ਸਾਡੀ ਸੁਰ 'ਚ ਬਣੀ ਹੈ। अच्छा ताड़ी सुर च बनी? हाँ जी। हाँ पहला नहीं सी? नहीं पहला ना सी है वो भी रौला पै गया साढ़े गुरुद्वारे का वो मसीत बनाने लग पे लोगों उन्हें मसीत बना ली साढ़े गुरुद्वारा बन लग पे सारा गुरुद्वारा ना बन दे मुसलमान साढ़े रल गए साढ़े आगे लंबरदार था वो साढ़ी सुर से पहला मर गया माड़ा देखा सी वो अं सोच ना सी है हूँ फिर सारे सियाने रल के गुरुद्वारा बनवाता इतने। हाँ वो कहने वो कहने जब तुम हाक डेनू मारने हो इतने तो पाठ हों दिन वाका मारने हो
ਪਾਣੀ ਕਾ ਬੰਦਾ ਉਹ ਮੁਸਲਮਾਨ ਕਿਹੜਾ ਸੀਗਾ ਉਹ ਮੁਸਲਮਾਨ ਰਹਿਮਤ ਇਹ ਤੁਸੀਂ ਦੇਖਿਆ ਉਹ ਆ ਥੋੜਾ ਦੇਖਿਆ ਥੋੜਾ ਜਿਹਾ ਅੱਛਾ ਅਸੀਂ ਉਹਦੇ ਹੁਣ ਬਾਬਾ ਪਾਰਕ ਜਿਹਾ ਬਣਿਆ ਹੁੰਦਾ ਤਾ ਉੱਥੇ ਕਵਰਾ ਬਹੁਤ ਅਸੀਂ ਉੱਥੇ ਖੇਲਦੇ ਹੁੰਦੇ ਤੇ ਖੁੱਲ੍ਹਾ ਪਲਾਟ ਬਣਾਇਆ ਤਾ ਉਹਨੇ ਬਣਾਇਆ ਤਾ ਖੁੱਲ੍ਹਾ ਜਿਹਾ ਪਲਾਟ ਉਹ ਜਾਈ ਖੇਲਦੇ ਖੁੱਲ੍ਹੇ ਕਵਰਾ ਕੋਈ ਚੌਂਤੇ ਬਣੇ ਕਦੀ ਚੌਂਤਿਆਂ ਬਹਿ ਜਾਣਾ ਕਦੀ ਕਿਤੇ ਬਹਿ ਜਾਣਾ ਕੌਡਾ ਕੁੰਡਾ ਖੇਲੀ ਜਾਣੀ ਆ ਤਾਂ ਅਸੀਂ ਉਹਨੂੰ ਜਾਣਦੇ ਤੇ ਰਹਿਮ ਦੀ ਲੰਬੜਦਾਰੀ ਫਿਰ ਉਹਨੂੰ ਗਈ ਹੈ ਮਹਿੰਦੀ ਖਾਂ ਨੂੰ ਉਹਦਾ ਇੱਕੋ ਮੁੰਡਾ ਦਾ ਬੂਟਾ ਰਹਿਮ ਦਾ ਮੁੰਡਾ ਇੱਕੋ ਦਾ ਬੂਟਾ ਜੀ ਜੀ ਸਾਡੇ ਹਾਂ ਦਾ ਸਮਝਾ ਜੀ ਜੀ ਠੀਕ ਮਤਲਬ ਗੁਰਦੁਆਰਾ ਵੀ ਸੀਗਾ ਮਸੀਤ ਵੀ ਸੀ ਹਾਂ ਗੁਰਦੁਆਰਾ ਮਸੀਤ ਵੀ ਹਾਂ ਜੀ ਤਾਂ ਫਿਰ ਈਦ ਵਗੈਰਾ ਨੂੰ ਰੌਣਕਾਂ ਹੁੰਦੀਆਂ ਹੋਣੀਆਂ ਰੌਣਕਾਂ ਤਾਂ ਐਡੀ ਸੋਹਣੀਆਂ ਹੁੰਦੀਆਂ ਰੌਣਕਾਂ ਰੌਣਕਾਂ ਕਿ ਮੌਤ ਨਾਲੇ ਇੱਕੋ ਟਾਈਮ ਮੁਸਲਮਾਨ ਸੈਣੀ ਜਦੋਂ ਉਹਨੇ ਈਦ ਬੱਕਰ ਆਉਣਾ ਤਾਂ ਜੋ ਮੀਰ ਸਾਡੇ ਘਰਾਂ ਨੂੰ ਭੇਜਣਾ ਹਾਂ ਜਿਹੜੇ ਖਾਂਦੇ ਤੇ ਖਾਂਦੇ ਨੇ ਜਿਹੜੇ ਗਾਂ ਨਿਆਣਿਆਂ ਚੀਰਾਂ ਨੂੰ ਲੈ ਜਾਣਾ ਸਾਡੇ ਬਜ਼ੁਰਗ ਖਾਂਦੇ ਨਹੀਂ ਹੁੰਦੇ ਸਾਡੇ ਭੈਣ 20-20 ਕਿਲੋ ਬੀਜ ਆ ਜਾਣਾ ਜਾ ਕੇ ਚੀਰਾਂ ਨਾ ਲੈ ਜਾਣਾ ਖਾ ਲਓ ਬਈ ਸਾਡੇ ਨਾਲ ਬਹੁਤ ਮੁਹੱਬਤ ਹੁੰਦੀ ਜੀ ਅਤੇ ਕਦੀ ਤੁਹਾਡੀ ਹੋਸ਼ ਦੇ ਵਿੱਚ ਲੜਾਈ ਝਗੜਾ ਕੋਈ ਨਹੀਂ ਹੋਇਆ ਨਹੀਂ ਹੋਰ ਤਾਂ ਇੱਕ ਵਾਰੀ ਲੜਾਈ ਸਾਡੇ ਪਿੰਡ ਹੋਈ ਸੀ ਮੁਸਲਮਾਨਾਂ ਦੇ ਹਾਥੋਂ ਵਿੱਚ ਸੈਣੀਆਂ ਦੀ ਉਹ ਤਾਂ ਵੱਖਰੀ ਗੱਲ ਹੈ ਹੋਰ ਸਾਡੇ ਪਿੰਡ ਮੁਸਲਮਾਨਾਂ ਨਾਲ ਕੋਈ ਲੜਾਈ ਨਹੀਂ ਮੁਸਲਮਾਨਾਂ ਲੜਾਈ ਨਹੀਂ ਇੱਕ ਮੁੰਡਾ ਉਹ ਜਿਹੜਾ ਲੰਬੜਦਾਰ ਗਾਮੀ ਤਾ ਨਾ ਬਹੁਤ ਭਲਾ ਮਾਨਸ ਆਦਮੀ ਦਾ ਉਹ ਸਾਡੇ ਲੰਬੜਦਾਰ ਨੇ ਜਿਹਾ ਵੱਢਿਆ ਇੱਥੇ ਕਿਹੜੇ ਲੰਬੜਦਾਰ ਨੇ ਗਾਮੀ ਖਾਂ ਲੰਬੜਦਾਰ ਸਾਡੇ ਮੁਸਲਮਾਨ ਤਾਂ ਜਦ ਰੌਲੇ ਪਏ ਨਾ ਮਾੜੇ ਮਾੜੇ ਤਾਂ ਸਾਡੇ ਪਿੰਡ ਦੇ ਬੰਦਿਆਂ ਨੇ ਉਹ ਮੁੰਡਾ ਇੱਥੇ ਬੰਦਾ ਕੱਖ ਪੱਠਣ ਗਿਆ ਉਹਦਾ ਮੁਰੱਬਾ ਇੱਥੇ ਕੱਖ ਵੱਢਦਾ ਪੰਡ ਲੈ ਕੇ ਤੁਰਿਆ ਆਏ ਪਿਛਲੇ ਕਰਬਾਨ ਮਾਰ ਕੇ ਵੱਢ ਕੇ ਛੱਡ ਦਿੱਤਾ ਪਿੰਡ ਵਾਲਿਆਂ ਨੇ ਪਿੰਡ ਵਾਲਿਆਂ ਨੇ ਬਹੁਤ ਭਲਾ ਮਾਂ ਸਾਹਿਬ ਉਹਨੂੰ ਉਹ ਐਸਾ ਗੁਆਇਆ ਨਾ ਮਾਰ ਕੇ ਪਰ ਉਹਦਾ ਉਹ ਸੌਖੇ ਉਹ ਵੀ ਰਹੇ ਨਹੀਂ ਵੀ ਮਗਰੋਂ ਚਲੋ ਇਹ ਤਾਂ ਇੱਦਾਂ ਹੀ ਹੁੰਦੀ ਬੰਦਾ ਬਹੁਤ ਲਾਇਕ ਦਾ ਕਹੀਂ ਕਹਿੰਦਾ ਨਹੀਂ ਕੋਈ ਫਸਲ ਚਾਰ ਜਾਵੇ ਕੋਈ ਚਾਰ ਭਰੀਆਂ ਵੱਢ ਲਿਆਵੇ ਬਚੇ ਬੁਝੇ ਕੇ ਮੁੰਨੇ ਪਏ ਹਲ ਮੁੰਨੇ ਹੁੰਦੇ ਲੱਕੜੀ ਦੇ ਕੋਈ ਜੋ ਮਰਜ਼ੀ ਕੋਈ ਵੱਢ ਲਿਆਵੇ ਆ ਸਾਰਾ ਹਾਰੇ ਪਿਉਂ ਦਾ ਲੱਕੜੀ ਵੱਢੀ ਜਾਣੀ ਕੋਈ ਬਾਲਣ ਲਿਆਵੇ ਕੁਛ ਨਾ ਬੰਦਾ ਮਰ ਜਾਏ ਕਹਿੰਦਾ ਬਾਲਣ ਵੱਢ ਲਿਆਓ ਚੱਲ ਇੱਦਾਂ ਦਾ ਬੰਦਾ ਰਹੋ ਮਤਲਬ ਸਭ ਤੋਂ ਸ਼ਰੀਫ ਚੰਗਾ ਬੰਦਾ ਹੈ ਬਹੁਤ ਚੰਗਾ ਦਾ ਬੰਦਾ ਕੀ ਲੋੜ ਹੁੰਦੀ ਦੇਖੋ ਜੀ ਬਿਨਾਂ ਮਤਲਬ ਇਹ ਕਿਸੇ ਨੂੰ ਉਹ ਵੀ ਕੋਈ ਬੰਦਾ ਨਾ ਉਹਦੀ ਜ਼ਮੀਨ ਬਾਜੀ ਹੁੰਦੀ ਉਹਨੂੰ ਲਾਜ ਫਸਲ ਬਹੁਤ ਹੀ ਹੁਣ ਕਿਹਾ ਵੀ ਫਸਲ ਮਗਰੋਂ ਮੈਂ ਹੀ ਵੱਢੂੰਗਾ ਉਹਨੂੰ ਨਤੀਜਾ ਪੂਰਾ ਮਿਲਿਆ ਫਿਰ ਵੈਸੇ ਵੀ ਤਾਂ ਉਹਨੇ ਵੱਢਣੀ ਸੀਗੀ ਹਾਂਜੀ ਫਸਲ ਤਾਂ ਫਿਰ ਵੀ ਮੇਰਾ ਫੀਜਾਂ ਲਈ ਆ ਕੇ ਇਹ ਲੋਕਾਂ ਨੇ ਸਮਝ ਲਿਆ ਪਿਆ ਅਸੀਂ ਲੈ ਲੈਣੀ ਕਰਿਆ ਅੱਛਾ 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 ਉਹਦਾ ਫਸਲ ਫਿਰ ਫੀਜੀ ਉਹਦੇ ਨੂੰ ਹੈਗਾ ਉਹਨੇ ਜ਼ਮੀਨਾਂ ਵੀ ਉਹ ਸੰਭਾਲ ਲਈਆਂ ਫਸਲਾਂ ਵੀ ਸੰਭਾਲ ਲਈਆਂ ਜਿਹੜਾ ਮਾਲ ਇਕੱਠਾ ਹੋਇਆ ਤਾਂ ਸਾਰਾ ਕੋਈ ਮੰਜੇ ਹੋ ਕੋਈ ਤੰਬਾਕੂ ਹੋਏ ਕੋਈ ਕੋਸ਼ੀਜ ਹੋਏ ਕੋਈ ਸਤੁੰਬਾਂ ਹੋਏ ਜੋ ਸਾਈਕਲ ਹੋਏ ਮਸ਼ੀਨਾਂ ਹੋਏ ਸਾਰੀਆਂ ਇਕੱਠੀਆਂ ਕਰਕੇ ਸਾਡੇ ਗੁਰਦੁਆਰੇ ਜਮ੍ਹਾਂ ਕਰਤੀਆਂ ਮਗਰੋਂ ਆ ਕੇ ਉਹ ਲਾਮੀ ਕੀਤੀ ਲਾਮੀ ਕਰੀ ਜਿੰਨੇ ਆਏ ਬੰਦੇ ਕਿਸੇ ਨੂੰ ਕੋਈ ਦੇ ਪਸ਼ੂ ਵੀ ਫੜੇ ਉਹਦੇ ਕਈ ਜਿਹੜੇ ਉਹਦੇ ਫੀਜੀ ਆ ਸਾਰੇ ਉਹਨਾਂ ਨੂੰ ਵੱਢ ਦਿੱਤੀਆਂ ਪਿੰਡ ਨਾਲ ਕੋਈ ਚੀਜ਼ ਰੱਖੀ ਸਭ ਦੇ ਦਿੱਤੀ ਉਹਨਾਂ ਨੂੰ ਅੱਛਾ ਅੱਛਾ ਚਲੋ ਉਹ ਆਪਾਂ ਤੁਹਾਡੇ ਨਾਲ ਜਿਹੜੇ ਉਹਨਾਂ ਦਾ ਮੁਸਲਮਾਨਾਂ ਦਾ ਉਜਾੜਾ ਸੀਗਾ ਹਾਂਜੀ ਉਹਦੀ ਵੀ ਗੱਲ ਪੁੱਛਦੇ ਹਾਂ ਆਸੇ ਪਾਸੇ ਕਿਹੜੇ ਪਿੰਡ ਲੱਗਦੇ ਨਾਲ ਸਾਡੇ ਨਾਲ ਤਾਂ ਲੱਗਦਾ ਲਸੂਰਪੁਰ ਹਾਂ ਲਸੂਰਪੁਰ ਨਾਲੇ ਇਹ ਵੀ ਤਾਂ ਮੁਸਲਮਾਨਾਂ ਦੇ ਪਿੰਡ ਹੋਣਾ ਨਹੀਂ ਇਹ ਨਹੀਂ ਜੇ ਇਕੱਲਾ ਜੱਟਾਂ ਦਾ ਪਿੰਡ ਵਾ ਅੱਛਾ ਨਾਂ ਤੋਂ ਇੱਦਾਂ ਲੱਗਦਾ ਵੀ ਜਿੱਦਾਂ ਨਹੀਂ ਨਹੀਂ ਹੈ ਛੋਟਾ ਜਿਹਾ ਪਿੰਡ ਹੁਣ ਤਾਂ ਵੱਧ ਗਿਆ ਹੈ ਨਹੀਂ ਚਾਰੋ ਘਰ ਤੇ ਜੀ ਜੀ ਬਾਕੀ ਸਾਡੇ ਚੌੜਾ ਪਿੰਡ ਵਾ ਹੋਰ ਕਿਹੜੇ ਪਿੰਡ ਲੱਗਦੇ ਨਾਲ ਆ ਦੇਨਵਾਲ ਇੱਥੇ ਕੋਈ ਮੁਸਲਮਾਨ ਨਹੀਂ ਅੱਛਾ ਨਾਲ ਡੋਗਰਪੁਰ ਲੱਗਦਾ ਕੋਈ ਮੁਸਲਮਾਨ ਨਹੀਂ ਜੱਟਾਂ ਦਾ ਪਿੰਡ ਵਾ ਅੱਛਾ ਤੁਹਾਡੇ ਪਿੰਡ ਸੀ ਉਹ ਰਾਜਪੂਤ ਹਾਂ ਸਾਡੇ ਪਿੰਡ ਰਾਲਮਾ ਪਿੰਡ ਵਾ ਸਨਾਤਮੀ ਜੀ ਫਿਰ ਨਕਲਾਂ ਨੁਕਲਾਂ ਕਰਾਉਂਦੇ ਹੁੰਦੇ ਸੀ ਬਹੁਤ ਨਕਲਾਂ ਬੇਅੰਤ ਕਥਾ ਚੱਲਣੀ ਆ ਸਾਰੀ ਸਾਰਾ ਸਿਆਲ ਕਥਾ ਚੱਲਣੀ ਆ ਸਰ ਨਕਲਾਂ ਕਰਨ ਲਈ ਕੌਣ ਆਉਂਦੇ ਹੁੰਦੇ ਸੀ ਇੱਥੇ ਨਕਲਾਂ ਜਾਂ ਭਾਂਜੜੇ ਦੇ ਇੱਕ ਬਕਾਪੁਰ ਦੇ ਬਾਬੇ ਹੁੰਦੇ ਤੇ ਇੱਕ ਭਾਂਜੜੇ ਦੇ ਨਵੇਂ ਸ਼ਹਿਰ ਦੇ ਆਉਂਦੇ ਹੁੰਦੇ ਇੱਕ ਜੱਬੋਵਾਲੇ ਦੇ ਦੌਲਤੀ ਦੌਲਤੀ ਮੁਸਲਮਾਨ ਤੇ ਉਹ ਵੀ ਹਾਂ ਜੱਬੋਵਾਲ ਦੇ ਤਾਂ ਮਸ਼ਹੂਰ ਆ ਮਸ਼ਹੂਰ ਤੇ ਦੌਲਤੀ ਮਸ਼ਹੂਰ ਤਾਂ ਜੀ ਬਹੁਤ ਹਾਂਜੀ ਹਾਂਜੀ ਬਾਕਾਪਰੇ ਵੀ ਮਸ਼ਹੂਰ ਬਹੁਤ ਇੱਕ ਉਹ ਬਾਬੇ ਆਉਂਦੇ ਪਰੇ ਦੇ ਝੁੰਗੀਆਂ ਦੇ ਉਹ ਵੀ ਕਹਿੰਦੇ ਗਾਉਂਦੇ ਤੇ ਤੁਹਾਡੀ ਕਿਹਦੇ ਨਾਲ ਜ਼ਿਆਦਾ ਸਾਂਝ ਸੀ ਕਿਹੜੇ ਪਰਿਵਾਰ ਨਾਲ ਤੁਹਾਡੀ ਸਾਂਝ ਜ਼ਿਆਦਾ ਸੀ ਸਾਡੇ ਤਾਂ ਸਾਰਿਆਂ ਨਾਲ ਸਾਰੀ ਤਾਂ ਪਿਗੜੀ ਕਿਸੇ ਨਾਲ ਨਹੀਂ ਪੂਰਾ ਪਿਆਰ ਸਾਰਿਆਂ ਪੂਰਾ ਪਿਆਰ ਹੁਣ ਵੀ ਪਿਆਰੇ ਹੀ ਆ ਸਾਨੂੰ ਸਾਰਿਆਂ ਨਾਲ ਕੋਈ ਸਾਡਾ ਵਿਗਾੜ ਨਹੀਂ ਕਿਸੇ ਨਾਲ ਵੀ ਠੀਕ ਵਿਗਾੜ ਕਰਕੇ ਲੈਣਾ ਤੇ ਲੈਣਾ ਕਿਹਾ ਵਿਗਾੜ ਕਰਕੇ ਜਿੱਦਾਂ ਕੋਈ ਸੱਦੇ ਹੁੰਦੇ ਕੋਈ ਬੁਲਾ ਕੇ ਚਲੇ ਜਾਈਦਾ ਠੀਕ ਹੈ ਜੀ ਅਤੇ ਉਦੋਂ ਪੱਕੇ ਘਰ ਹੁੰਦੇ ਸੀ ਕੱਚੇ ਅਸੀਂ ਤਾਂ ਪੱਕੇ ਆ ਜੀ ਨਹੀਂ ਘਰ ਪੱਕੇ ਹੁੰਦੇ ਸੀ ਕੱਚੇ ਤੇ ਘਰ ਤਾਂ ਜਾਦੇ ਮੈਂ ਘਰ ਜਾਰ ਕੱਚੇ ਕਿਹੜੇ ਕੱਚੇ ਪੱਕੇ ਤਾਂ ਹੁਣ ਬਣੇ ਜਾਂ ਤਾਂ ਚੋਂਦੇ ਨੇ ਤੇ ਮਕਾਨ ਨਹੀਂ 47 ਤੋਂ ਪਹਿਲਾਂ ਕੋਈ ਵੀ ਘਰ ਪੱਕਾ ਨਹੀਂ ਸੀ ਨਹੀਂ ਐਵੇਂ ਬਿਲ ਲੱਗਦਾ ਜੀ ਕੋਈ ਨਾ ਸੀ ਪੱਕਾ ਪੁੱਕਾ ਮੁਸਲਮਾਨਾਂ ਦੇ ਹੋਣਗੇ ਉਹ ਵੀ ਐਦਾਂ ਤੇ ਸਾਡੇ ਮੰਗ ਰਹੇ ਸੀ ਸ਼ਿਕਲੀ ਕਰੇ ਜੀ ਰਲ ਮਿਸੇ ਜਾ ਕੇ ਚਾਰ ਕੰਧਾਂ ਬਣੀ ਤੇ ਕਹਿੰਦੇ ਨਹੀਂ ਐਦਾਂ ਹੀ ਤੇ ਕਿਹੜਾ ਆਟੀ ਖੇਤੀ ਕਰ ਲਏ ਤੇ
ਦੋ ਕਣਾਈ ਰੱਖ ਲੈਣੀ, ਉਹ ਖਾ ਲੈਣੀ ਗਾਹਾਂ, ਦੋ ਕਣਾਈ ਫੇਰ ਲੈ ਲੈਣੀ, ਫੇਰ ਖਾ ਲੈਣੀ, ਬਸ ਵੇਚੀ ਪੂਜੀ ਜਾਂਦੀ ਏਦਾਂ ਹੀ। ਅਜੇ ਦੋ ਘਰਾਂ ਨਹੀਂ ਵੇਚੀ, ਇੱਕ ਗਾਮੀ ਖਾਣ ਨਹੀਂ ਵੇਚੀ, ਇੱਕ ਉਮਦਰਾਜ ਨਹੀਂ ਵੇਚੀ, ਬਾਕੀ ਤਾਂ ਏਦਾਂ ਹੀ ਤੇ ਦੋ ਕਣਾਈ ਵੇਚ ਦੇਣੀ, ਚਲੋ ਖਾਈ ਪੀ ਜਾਣਾ ਬਸ। ਅੱਛਾ ਹੁੱਕੇ ਹਾਕੇ ਚੱਲਦੇ ਸੀ ਉਹਨਾਂ? ਬਹੁਤ ਹੁੱਕੇ, ਬਹੁਤ ਹੁੱਕੇ ਦਾ ਕੰਮ ਤਾਂ ਏਦਾਂ ਬਾਹਰ ਗੇੜਾ ਬੰਨ ਕੇ ਦੇਹ ਰਗੜੇ ਪਰ ਰਗੜਾ, ਏਦਾਂ ਗੇੜਾ ਬਣਾ ਲੈਣਾ, ਸਾਰਿਆਂ ਬਹਿ ਕੇ ਗੱਭੇ ਹੁੱਕਾ ਘੁੰਮੀ ਜਾਂਦਾ ਤਾਂ ਏਦਾਂ ਹੀ ਤਿੰਨ ਦਿਨ ਚੌਥ। ਸਾਡੇ ਵੀ ਲੋਕ ਪੀਂਦੇ ਨੇ ਬਹੁਤ, ਉਹ ਚਲੋ ਹੁਣ ਤਾਂ ਸਭ ਹਟ ਗਿਆ। ਗੜ੍ਹ ਸਿੰਘ ਤੁਹਾਡੇ ਨੇੜੇ ਹੀ ਆ ਮੇਰੇ ਖਿਆਲ, ਬਹੁਤ ਦੂਰ ਨਹੀਂ। ਇੱਥੇ ਦੇ ਪਹਿਲਵਾਨ ਬੜੇ ਮਸ਼ਹੂਰ ਸੀਗੇ, ਉਹ ਕੰਜਰ ਸੀਗੇ ਜੀ, ਦੌਲਾ ਮਾਤਾ ਲੈ ਫਜਲ, ਦੋਵੇਂ ਭਰਾ ਬਹੁਤ ਤਕੜੇ ਨੇ। ਦੌਲਾ ਵੜ ਗਿਆ ਤਾਂ ਫਿਰ ਫਜਲ ਰਹਿ ਗਿਆ। ਤਾਂ ਤੁਸੀਂ ਦੇਖੀਆਂ ਉਹਨਾਂ ਦੀਆਂ ਕੁਸ਼ਤੀਆਂ? ਲਾਇਆ ਨੇ ਕੁਸ਼ਤੀਆਂ ਦੇਖੇ, ਫਜਲ ਫਸਲ ਦਾ ਘੋਲਿਆ ਵੀ ਚੌੜੇ ਆ ਗਏ ਇੱਥੇ, ਫਿਰ ਪਗਟਾ ਉਹਨੂੰ ਉੱਤਰ ਤਾਂ। ਅੱਛਾ ਦੌਲਾ ਜੇ ਘੱਟ ਘਰ ਦਾ ਘੋਲਦਾ ਜਾਂ ਦੌਲਾ ਫਿਰ ਬਾਹਰ ਮਗਨ ਆ ਕੇ ਦੌਲਾ ਚੜ੍ਹ ਗਿਆ, ਫਿਰ ਬਾਹਰ ਜਾਣ ਲੱਗ ਪਿਆ ਮੁਲਕਾਂ 'ਚ। ਇੱਥੇ ਰਾਜਪੂਤ ਇੱਕ ਮਸ਼ਹੂਰ ਗੁਲਾਮ ਗੌਸ, ਕਿੱਥੇ ਦਾ ਜੀ? ਗੜ੍ਹ ਸ਼ੰਕਰ ਦਾ। ਹਾਂ ਉਹ ਤਾਂ ਬਹੁਤ ਜ਼ਮੀਨ ਵਾਲਾ ਬੰਦਾ ਸੀ, ਬਹੁਤ ਗੁਲਾਮ ਉਹ ਅਮਰੀਕਾ ਦੇ ਮੁੰਡੇ ਨੇ ਅਤੇ ਉਹਨੇ ਕਹਿਦਾਂ ਮੁਰੱਬਾ ਦਾ ਉੱਪਰੇ ਉੱਪਰ ਕੋਠੀਆਂ, ਤਿੰਨ ਕੋਠੀਆਂ ਬਣਾ ਲਈਆਂ, ਉੱਪਰੇ ਉੱਪਰ ਜਾਣਗੇ ਮੇਰੇ ਨਿਆਣੇ, ਉੱਪਰੇ ਉੱਪਰ ਜ਼ਮੀਨ ਨੂੰ ਜਾਣਗੇ। ਤਿੰਨ ਕੋਠੀਆਂ ਬਣਾ ਲਈਆਂ, ਤਿੰਨ ਕੋਠੀਆਂ ਬਣਾ ਕੇ ਉੱਪਰ ਲੈਨ ਬਣਾਉਣ ਲੱਗ ਪਿਆ। ਫਿਰ ਮੁਸਲਮਾਨਾਂ ਰੋਕ ਦਾ ਕਹਿੰਦਾ ਤੂੰ ਸਾਇਆ ਕੋ ਨਵਾਬ ਖਾਇਆ, ਤੂੰ ਬੰਦ ਬੜੇ ਕੋਠੀਆਂ ਬੰਦ ਕਰ ਦੀਆਂ ਨਹੀਂ ਮੁਸਲਮਾਨ, ਫਿਰ ਹੋਰ ਵੀ ਤਾਂ ਬਹੁਤ ਨਾ, ਉਹਨੇ ਬੰਦ ਕਰਤਾ। ਫਿਰ ਇਹਨੇ ਜਾ ਕੇ ਅਬਦੁਲ ਮਾਨ ਭੀਣ ਅਤੇ ਹੋਇਆ ਬੜਾ ਤਗੜਾ ਹੋਇਆ, ਰਾਹੋਂ ਰਾਹੋਂ, ਹਾਂ ਹਾਂ ਬਹੁਤ ਤਗੜਾ। ਇਹ ਗੁਲਾਮ ਗੁਆਮ ਤਾਂ ਨਵਾਂ ਰਾਜਾ ਤਾਂ ਉਹ ਪੁਰਾਣਾ ਰਾਜਾ ਤਾਂ ਉਹ ਤਾਂ ਕਚਹਿਰੀ ਲਾਉਂਦਾ ਤਾ। ਹਾਂ ਇਹ ਉਹਦਾ ਸਾਗ ਮੰਗਣ ਲਿਆ ਪਿਆ ਗੁੜੀ ਸਾਰਿਆਂ 'ਚੋਂ, ਤੂੰ ਕੌਣ ਆ ਮੇਰਾ ਸਾਗ ਮੰਗਣਾ? ਸਾਡੇ ਸਭ ਕੁਝ ਪੁੱਛ ਲਿਆ, ਸਾਨੂੰ ਸਾਰਾ ਹੀ ਪਤਾ ਨਹੀਂ। ਇਹ ਕਿੱਦਾਂ ਅਮੀਰ ਹੋਇਆ ਸੀ ਗੁਲਾਮ ਗੌਸ? ਇਹ ਮੁੰਡੇ ਬਾਹਰ ਚਲੇ ਗਏ ਅਮਰੀਕਾ 'ਚ। ਅਤੇ ਅਬਦੁਲ ਰਹਿਮਾਨ ਪੁਰਾਣਾ ਬੰਦਾ ਸੀ? ਪੁਰਾਣਾ ਬੰਦਾ, ਸ਼ਹਿਰ ਦਾ ਬਸਿੰਦਾ ਤਾ। ਇਹ ਪੁਰਾਣੇ ਜ਼ਮਾਨੇ ਚਲੇ ਗਿਆ, ਪਹਿਲਾਂ ਕਿਤੇ ਹੋਇਆ, ਮੋੜੇ ਦੁਨੀਆਂ ਫਿਰ ਹੀ ਗਈ ਆ, ਹੁਣ ਤਾਂ ਸਾਰੇ ਦੁਨੀਆਂ ਜਾਂਦੀ ਆਉਂਦੀ ਹੈ। ਠੀਕ ਹੈ। ਅੱਛਾ ਚਲੋ ਬਾਬਾ ਜੀ ਹੁਣ ਐਂ ਦੱਸੋ ਵੀ 47 'ਚ ਕੀ ਹੋਇਆ? 47 ਦਾ ਇਹ ਆ ਜੀ, ਲੜਾਈ ਝਗੜੇ ਹੋਏ ਆ, ਹੋਰ ਉੱਥੇ ਕਿਆ ਹੋਣਾ ਤਾ, ਉੱਧਰ ਉੱਧਰ ਇੱਧਰ ਉੱਧਰ ਚਲੇ ਗਿਆ, ਉੱਧਰ ਇੱਧਰ ਆ ਗਿਆ। ਇਹ ਗੌਰਮੈਂਟ ਨੇ ਕਸਮਾਨ ਪਾਤਾ ਵੀ ਵੰਡ ਪਾਉਣੀ ਆ, ਵੰਡ ਵਾਲੀ ਪਈ ਆ, ਇਹ ਤਾਂ ਬਰਬਾਦੀ ਹੋਈ ਆ। ਅਤੇ ਤੁਹਾਡੇ ਪਿੰਡ ਵਾਲੇ ਕਿਵੇਂ ਗਏ, ਮਿਲ ਕੇ ਗਏ? ਸਾਡੇ ਪਿੰਡ ਆ ਜਿਸ ਵੇਲੇ ਉਹ ਬੰਦਾ ਵੜਤਾ ਨਾ। ਅੱਛਾ ਅੱਛਾ। ਫਿਰ ਉਹ ਇੱਥੋਂ ਸਾਰੇ ਉੱਠ ਕੇ ਗੜ੍ਹ ਸ਼ੰਕਰ ਜਾ ਬੜੇ, ਕੈਂਪ ਲੱਗਿਆ ਤਾ, ਸਾਡੇ ਦੇ ਬੰਦੇ ਛੱਡ ਕੇ ਵੀ ਆਏ, ਮਿਲਟਰੀ ਵੀ ਨਾਲ ਆਈ ਆ, ਛੱਡ ਕੇ ਆਏ ਉੱਥੇ ਤੁਹਾਡੇ ਪਿੰਡ ਦੇ ਬੰਦੇ? ਹਾਂ। ਕਿਹੜੇ ਕਿਹੜੇ ਛੱਡਣ ਗਏ ਸੀ, ਨਾਂ ਦੱਸ ਦਿਓ? ਮਰ ਗਿਆ ਜੀ ਉਹ ਬੰਦੇ। ਚਲੋ ਨਾਂ ਤਾਂ ਉਹਨਾਂ ਦੇ ਦੱਸੋ। ਨਾਂ ਤਾਂ ਕੇ ਸੇਵਾ ਸੋਂ ਤਾ ਜੀ, ਤਾਂ ਇੱਕ ਬੰਦਾ ਹੋਰ, ਮੈਨੂੰ ਪਤਾ ਨਹੀਂ ਚੇਟਾ ਕਿਹੜਾ। ਇਹ ਦੋ ਬੰਦੇ ਇਹਨਾਂ ਨਾਲ ਮੁਹੱਬਤ ਬਹੁਤ ਹੀ, ਦੋ ਕੁ ਬੰਦਿਆਂ ਦੀ ਇਹ ਫਿਰ ਛੱਡਿਆ ਵੀ ਇੱਥੇ ਮਾਰ ਵੱਢ ਹੋਊਗੀ। ਅੱਛਾ ਅੱਛਾ ਅੱਛਾ। ਹਾਂ ਚੰਨਣ, ਬਿੰਦੇ ਦਾ ਮਰ ਗਿਆ ਚੰਨਣ। ਇਹ ਦੋ ਇਹਨਾਂ ਨਾਲ ਵੀ ਬਹੁਤ ਪਿਆਰ ਤਾਂ ਰੱਖਣਾ, ਗਾਮੀ ਲੰਘਣ ਦੀ ਇੱਦਾਂ, ਇਹਦਾ ਇੱਕ ਮੁੰਡਾ ਦਾ ਗਾਮੀ ਲੰਘਣ ਦਾ, ਮਤਲਬ ਅਖਬਾਲ ਉਹ ਪੜ੍ਹਦਾ ਵੀ ਉਹ ਚੰਨਣ ਨਾਲੇ ਹੁੰਦਾ ਤਾਂ। ਅੱਛਾ। ਹਾਂ ਚੰਨਣ ਕਦੋਂ ਪੂਰਾ ਹੋਇਆ ਜੀ? ਚੰਨਣ ਹੋ ਗਿਆ ਚਾਰ ਪੰਜ ਸਾਲ ਪੂਰੇ। ਅੱਛਾ ਅੱਛਾ ਅੱਛਾ। ਇਹਦੇ ਨਾਲ ਪੜ੍ਹਦਾ ਮੁੰਡਾ ਬਹੁਤ ਜਵਾਨ ਦਾ, ਉਹਦੇ ਜਾ ਕੇ ਵੀ ਪਤਾ ਲੱਗਾ ਬਈ ਤਹਿਸੀਲਦਾਰ ਲੱਗਾ ਉਹ। ਤਹਿਸੀਲਦਾਰ ਲੱਗਾ, ਕੀ ਨਾਂ ਸੀ ਉਹਦਾ? ਅਖਬਾਲ। ਇਕਬਾਲ, ਠੀਕ ਹੈ। ਇੱਥੇ ਵਿਆਹ ਕਰਾਉਣ ਲੱਗਾ ਆਪਣੇ ਚਾਚੇ ਦੀ ਕੁੜੀ, ਲੋਕਾਂ ਚੱਕਦਾ ਸਾਰਾ ਚਾਚੇ ਦੀ ਕੁੜੀ ਆ ਵਿਆਹ ਕਰਾਉਣਾ, ਉਹਨੇ ਫਿਰ ਵਿਆਹ ਹੀ ਨਹੀਂ ਪਿੰਡ ਗਿਆ, ਸਾਡੇ ਲੋਕ ਵਿਆਹ ਕੇ ਆਏ ਪਾਰੋਂ, ਲਵਾਣ ਵਾਲਾ ਵਿਆਹ ਕੇ ਲਿਆਏ ਤੇ ਸਾਡੇ ਲੋਕ। ਤੁਸੀਂ ਗਏ ਸੀ ਬਰਾਤੀ? ਨਾ ਮੈਂ ਨਹੀਂ ਗਿਆ, ਸਾਡੇ ਹੋਰ ਬਜ਼ੁਰਗ ਆਏ ਸੀ। ਕਿੱਥੇ ਵਿਆਹ ਹੋਇਆ ਸੀ ਵੀ ਇਕਬਾਲ ਦਾ? ਲਵਾਣਗੜ੍ਹ। ਅੱਛਾ। ਪਾਰ ਦਰਿਆ ਦੇ ਪਾਰ ਹੈ ਸਾਡੇ ਪਿੰਡ, ਗੱਡੀਆਂ ਗੁੱਡੀਆਂ ਸਾਡੇ ਗਏ, ਸਖਰਿਆਂ ਦੀਆਂ ਸਾਰੇ ਗਏ ਤੇ। ਜਦੋਂ ਬਾਬਾ ਜੀ ਗਏ ਉਹ? ਹਾਂਜੀ। ਫਿਰ ਮਿਲ ਕੇ ਗਏ ਤੁਹਾਡੇ ਸੱਜਣ ਮਿੱਤਰ ਤੁਹਾਨੂੰ? ਸੱਜਣ ਇੱਦਾਂ ਪਿਆ ਇੱਦਾਂ ਨਾ, ਪੁਲਿਸ ਵਾਲੇ ਨੇੜੇ ਮਿਲਟਰੀ ਨੇੜੇ ਨਾ ਸੀ ਆਉਣ ਦੇਣੀ ਕਿਸੇ ਨੂੰ ਵੀ। ਅੱਛਾ। ਇੱਥੋਂ ਆ ਸਾਡੇ ਨਾਲ ਲੰਘੇ ਵਸੀਮ ਤੇ। ਹਾਂਜੀ। ਸਾਰੀ ਦੁਨੀਆਂ ਸਭ ਕੋਠਿਆਂ 'ਤੇ ਖੜੀ ਸੀ, ਇੱਦਾਂ ਸਾਰੇ ਕੋਠੇ ਵੇ ਆਹ ਗੋਟ ਆ ਸਾਡੇ ਨਾਲ, ਐਂ ਗਿਆ ਮਾਲ ਉਹਨੂੰ। ਫਿਰ ਸਾਰੀ ਪੁਲਿਸ ਜਿਹੜੀ ਸੀ ਮਿਲਟਰੀ ਦੀ ਨਾ, ਉਹਦੇ ਬੰਦੇ ਨੇੜੇ ਨਾ ਸੀ ਜਾਣ ਦਿੰਦੇ, ਮੈਨੂੰ ਚੱਲ ਕਰ ਰਹੇ ਮਿਲੀਏ, ਜਿਹੜੀਆਂ ਜਨਾਨੀਆਂ ਸਾਡੇ ਪਿੰਡ ਦੇ ਖੜ ਕੇ ਪਿੱਟਦੀਆਂ ਤੀਆਂ, ਪਿੰਡ ਛੱਡ ਕੇ ਜਾ ਹੁੰਦਾ ਕਿਤੇ ਪਿੱਟਦੀਆਂ ਤੀਆਂ, ਤਾਂ ਇੱਦਾਂ ਰਗੜਾ ਲੱਗੇ ਲਫੜਾਂ ਤਾਂ ਖੜੇ ਤੇ ਮਿਲਟਰੀ ਵਾਲੇ ਵੀ ਇੱਧਰ ਨੂੰ ਕੋਈ ਬੰਦਾ ਆ ਨਾ ਜਾਵੇ, ਦੋਵੇਂ ਪਾਸੇ ਭੀੜ ਵੱਜੀ ਪਈ, ਇੱਦਾਂ ਸਾਰਾ ਕੰਮ ਲਗਾਇਆ, ਨੇੜੇ ਕਿਹਨੂੰ ਜਾਣ ਦਿੱਤਾ ਉੱਥੇ। ਇਹਦਾ ਫਿਰ ਮਹਾਲੋਂ ਜਾ ਕੇ ਜਾਂ ਕੈਂਪ ਇਕੱਠੇ ਹੋ ਗਏ ਆ, ਉੱਥੇ ਜਾ ਕੇ ਖੱਪ ਖਾਣਾ ਪਿਆ, ਉਹ ਵੀਰ ਵਾਲੇ ਸੰਤਾਂ ਨੇ ਆ ਕੇ ਨਾ ਪਾਠ ਤੱਕ ਸਮਾਨ ਦਿੱਤੇ, ਫਿਰ ਇੱਥੇ ਆ ਕੇ ਉਹਨੇ ਫਿਰ ਬੰਬਾਰੀ ਕੀਤੀ ਆ, ਗੱਡਿਆਂ ਨੂੰ ਅੱਗ ਲਾ ਮਾਰ ਬੁਰੇ ਹਾਲ ਕਰ ਸਕੇ। ਇੱਕ ਸੂਬੇਦਾਰ ਦਾ ਚੁਬਾਰੇ ਵਿੱਚ ਚੜ੍ਹਿਆ ਉਹਨੂੰ, ਹਾਂਜੀ, ਜਨਾਨੀ ਉੱਪਰ ਚੜ੍ਹਾਈ ਹੋਈ, ਉੱਪਰੋਂ ਇੱਟਾਂ ਵੱਜਣ, ਲੋਹੜੇ ਸਿਰਾਂ ਪਰ ਕੋਈ ਲੋਕਾਂ ਨੂੰ ਸਾਡਿਆਂ ਵਰਗਿਆਂ ਨੇ ਨੱਠ ਲਿਆ, ਉੱਥੋਂ ਗੋਲੀ ਸਾਡੇ ਇੱਥੇ ਆਉਂਦੀ ਜੀ। ਤੁਸੀਂ ਕਿਹੜੇ ਪਿੰਡ ਗਏ ਸੀ?
ਅਸੀਂ ਮਹਾਲੋਂ ਵੀ ਗਏ ਹਾਂ, ਡਗਾਮ ਵੀ ਗਏ ਹਾਂ। ਮਹਾਲੋਂ ਜਦੋਂ ਹਮਲਾ ਹੋਇਆ ਦੱਸਦੇ ਆ ਵੀ ਇੱਕ ਚੁਬਾਰੇ 'ਚੋਂ ਗੋਲੀ ਆਉਂਦੀ ਸੀ। ਗੋਲੀ 'ਚੋਂ ਚੁਬਾਰੇ ਸੂਬੇਦਾਰ ਚੜ੍ਹਿਆ ਤਾਂ ਉੱਪਰ, ਉਹ ਚੁਬਾਰੇ ਚੜ੍ਹਿਆ ਤਾਂ ਕਈ ਕਈ ਮੁਸਲਮਾਨ ਤਾਂ ਪਿੱਪਲ ਦੇ ਉੱਪਰ ਚੜ੍ਹੇ ਉੱਤੇ, ਐਂ ਡਾਲਿਆਂ ਨੂੰ ਫੜ ਕੇ ਲੰਮੇ ਉੱਪਰ ਪਏ ਤੇ, ਕਈ ਐਨੇ ਸ਼ਿਕਾਇਤ, ਕਈ ਜਨਾਨੀਆਂ ਲੈ ਕੇ ਨੱਠ ਗਏ ਸਾਡੇ ਲੋਕ ਉੱਥੋਂ, ਉਹ ਡਾਲੀਆਂ ਚਲੇ ਗਈਆਂ ਨਾਲ ਸੈਣਿਆਂ ਨਾਲ। ਚੋਰ ਵੀ ਬਹੁਤ ਹੈ ਨਾ ਵਿੱਚ, ਉੱਦਾਂ ਦੇ ਬੰਦੇ ਲੁੱਟ ਹੋ ਪਾਏ ਬਹੁਤ ਤੇ। ਫਿਰ ਉਹ ਜਿਉਂਦੀਆਂ ਹਾਲਤਾਂ ਹੀ ਚਲੇ ਗਈਆਂ, ਆ ਕੇ ਮਗਰੋਂ ਲੈ ਗਿਆ ਵੀ, ਆ ਕੇ ਚਲੇ ਗਈਆਂ ਆਪਣੇ ਆਪ ਹੀ ਮਗਰੋਂ ਲੈਣ ਵੀ ਆ ਗਏ ਨਾ ਫਿਰ, ਜਿੱਦਾਂ ਜਿੱਦਾਂ ਸਾਡੀਆਂ ਉੱਧਰੋਂ ਆਈਆਂ ਹੀ ਹੈ, ਇੱਧਰੋਂ ਉਹ ਲੈ ਗਏ। ਕਈਆਂ ਦੇ ਬੱਚੇ ਹੋ ਗਏ ਹੋਣੇ, ਬੱਚੇ ਵੀ ਨਾਲੇ ਲੈ ਗਈਆਂ, ਕਈਆਂ ਰੱਖ ਲੈ, ਕਈਆਂ ਦੇ ਭੇਜ ਦਿੱਤੇ। ਸਾਡੇ ਰਿਸ਼ਤੇਦਾਰ ਦੀ ਇੱਕ ਲੜਕੀ ਆਈ ਉਹਦੀ, ਉਹਦੇ ਕੁੜੀ ਦੀ ਕੁਛ, ਉਹ ਚਲ ਗਈ ਨਾਲ ਹੀ, ਫਿਰ ਭੇਜਤੀ ਨਾਲੇ ਭੇਜ ਦਿੱਤੀ ਕੁੜੀ ਵੀ ਨਾਲ ਹੀ। ਕਿਹੜੇ ਪਿੰਡ ਦੀ ਗੱਲ ਆ ਇਹ? ਬੜਾ ਚੌੜ ਦੀ ਖਾਸ ਜੋਗੇਆਲ ਦੀ ਕੁੜੀ ਦੀ। ਹਾਂ, ਮੁਸਲਮਾਨਾਂ ਦੀ, ਮੁਸਲਮਾਨਾਂ ਦੀ, ਗੁਜਰਾਂ ਦੀ ਕੁੜੀ ਦੀ। ਪਹਿਲਾਂ ਲੁਕਦੇ ਲੱਗਦੇ ਰਹੇ, ਜਾਂ ਫਿਰ ਮਗਰ ਉਹਦੀ ਸਲਾਹ ਜਾਣੀ ਰਹੀ ਸੀ, ਪਰ ਜਦੋਂ ਉਹਦਾ ਮਨ ਤਾਂ ਨਾ ਬਾਬਾ ਜੀ ਖੁਸ਼ ਨਾ ਸੀ। ਇੱਕ ਮੈਨੂੰ ਗੱਲ ਦੱਸਿਓ, ਕਿਤੇ ਉਹ ਕੁੜੀ ਜਿਹੜੀ ਸੀਗੀ, ਮੈਨੂੰ ਕਹਾਣੀ ਇਹ ਸੁਣੀ ਸੁਣੀ ਲੱਗਦੀ ਆ, ਭਾਅ ਜੀ ਕਿਹੜਾ ਪਿੰਡ ਤੁਹਾਨੂੰ ਮੈਂ ਦੱਸਦਾ ਹੁੰਦਾ ਜੀ, ਸਾਹਿਰ ਲੁਧਿਆਣਵੀ ਦਾ, ਮਾਇਓ ਪੱਟੀ ਨਹੀਂ, ਔੜ ਕੋਲ ਪਿੰਡ ਆ, ਨਹੀਂ ਔੜ ਕੋਲ ਪਿੰਡ ਆ, ਇੱਦਾਂ ਪੱਟੀ ਕੋਈ ਉੱਗੋ ਪੱਟੀ ਜਾਂ ਮਾਇਓ ਪੱਟੀ ਵਰਗਾ ਪਿੰਡ ਹੈ ਕੋਈ, ਨਹੀਂ ਔੜ ਦੇ ਨੇੜੇ ਹੀ ਆ ਜੀ ਉਹ ਪਿੰਡ। ਨਹੀਂ ਨਹੀਂ ਉਹ ਸਾਹਿਰ ਲੁਧਿਆਣਵੀ ਦਾ ਪਿੰਡ ਆ, ਪਿੱਛੋਂ ਉਹਦੇ ਬਜ਼ੁਰਗਾਂ ਦਾ। ਨਹੀਂ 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 ਮੁਸਲਮਾਨ ਆ ਪਿੰਡ ਆ, ਫਾਂਬੜਾ ਨਹੀਂ, ਉਹ ਵੀ ਗੁਜਰਾਂ ਦਾ ਪਿੰਡ ਸੀਗਾ, ਫਾਂਬੜਾ ਗੁਜਰਾਂ, ਮੁੱਗੋ ਪੱਟੀ ਇੱਧਰ ਦਾ ਨਾਂ ਆ ਉਹਦਾ। ਮੈਂ ਤੁਹਾਨੂੰ ਦੱਸਦਾ, ਉਹ ਪਿੰਡ ਸੀਗਾ, ਜਾਨ ਬਚਾ ਕੇ ਚਾਰ ਦਿਨ। ਤੁਸੀਂ ਜਿੱਦਾਂ ਗਏ ਸੀ ਉੱਥੇ, ਤੁਸੀਂ ਕੀ ਸੋਚ ਕੇ ਗਏ ਸੀਗੇ? ਤੁਸੀਂ ਵੀ ਤੁਹਾਨੂੰ ਨਾਲ ਲੈ ਗਏ ਹੋਣੇ ਆ ਕਿੱਥੇ ਜੇ? ਜਥੇਦਾਰ ਕਿੱਥੇ? ਮਹਾਲੋਂ। ਮਹਾਲੋਂ ਆ ਜੀ, ਸਾਡੇ ਪਿੰਡ ਦੇ ਬੰਦੇ ਹੋਰ ਬਹੁਤ ਗਏ ਉੱਥੇ। ਅੱਛਾ ਜੀ, ਅਸੀਂ ਵੀ ਨਾਲੇ ਚਲੇ ਗਏ, ਦੇਖੋ ਸਹੀ ਕਿਆ ਗੱਲ ਵਾ, ਉਹ ਮਰ ਜਾਊਂਗੇ ਜਾਂ ਆਵਾਜ਼ ਦੇ, ਮੈਂ ਕਿਹਾ ਮਰਨਾ ਹੀ, ਉਹ ਵੀ ਮਰਦੇ, ਅਸੀਂ ਮਰ ਜਾਵਾਂਗੇ ਤਾਂ ਕਿਉਂ ਗਿਆ, ਚਲੇ ਗਏ ਨਾਲੇ। ਤੁਸੀਂ ਫਿਰ ਕਿੰਨੇ ਕੁ ਮਾਰੇ? ਨਾ ਅਸੀਂ ਵਧੀਆ ਮਾਰਨਾ, ਸਾਡੇ ਗਰਾਸਿਆ ਚੱਲਦਾ, ਅਸੀਂ ਤਾਂ ਦੇਖਣ ਵਾਲੇ ਤੇ, ਸਾਡੇ ਤਾਂ ਜਿਹੜੇ ਵੱਡੇ ਵੱਢ ਹੁੰਦੇ ਉਹ ਨਹੀਂ ਦੇਖ ਹੁੰਦੇ, ਐਵੇਂ ਚੋਰੀ ਕਰੀ ਆ। ਨਹੀਂ ਤੁਸੀਂ ਫਿਰ ਚੁੱਕ ਕੇ ਲਿਆਂਦਾ ਕੁਛ ਉੱਥੋਂ? ਨਾ ਅਸੀਂ ਨਹੀਂ ਕੁਛ, ਦੇਖਣ ਵਾਸਤੇ ਵੀ, ਚਲੋ ਦੇਖੋ ਬਈ ਕਿਆ। ਤੁਸੀਂ ਵੀ ਗਏ ਸੀ? ਇਹ ਤਾਂ ਉਮਰ ਛੋਟੇ ਆ, ਬਹੁਤ ਬਹੁਤ ਛੋਟੇ ਆ, ਉਮਰ ਛੋਟੇ ਆ, ਮੇਰੀ ਉਮਰ ਦੇ ਦੋ ਕੁ ਬੰਦੇ ਉੱਥੇ ਵੀ ਮਰਦੇ ਬੰਦੇ ਦੇਖੇ? ਮਾਰੋ ਬਹੁਤ ਬੰਦੇ ਮਰੇ ਆ, ਅੱਗ ਲਾਈਏ ਤੂੰ ਮਨ ਕਹਿ ਭਾ, ਦਵਾਈਆਂ ਪੈਣ ਬੁਰੇ। ਤੁਸੀਂ ਬਿਰੂ ਵਾਲੀਆਂ ਸੰਤ ਦੇਖਿਆ ਸੀ? ਹਾਂ ਦੇਖਿਆ, ਸੰਤਾਂ ਦੇਖਿਆ, ਮਹੱਲਾ ਹੀ ਉਹਨੂੰ ਬਚਾਇਆ ਕੇ ਫਿਰ ਇੱਥੇ, ਨਹੀਂ ਪਹਿਲਾਂ ਤਾਂ ਬਚੇ ਉਹਦੇ ਉਹ, ਇਹ ਤਾਂ ਫਿਰ ਮੁਸਲਮਾਨ ਜਹਾਜ਼ ਵਧੇ, ਜਹਾਜ਼ ਆ ਮਿਲਟਰੀ ਆਈ ਪਤਾ ਨਹੀਂ ਮੁਸਲਮਾਨਾਂ ਦੇ, ਉਹ ਫਿਰ ਲੱਗਾ ਪਿੰਡ ਦੇ ਉੱਪਰ ਘੁੰਮ, ਤਾਂ ਦੁਨੀਆ ਭੱਜੀ ਆ, ਹੁਣ ਵੀ ਛੱਡੀਆਂ ਗੋਲੀਆਂ ਉੱਪਰ ਨੂੰ, ਫਿਰ ਬਹੁਤ ਚੱਕਰ ਮਾਰੇ ਜਹਾਜ਼ ਨੇ ਉੱਪਰ ਪਿੰਡ ਦੇ ਉਹਦੇ, ਤਾਂ ਜਾ ਕੇ ਪਤਾ ਨਹੀਂ ਸਾਡਾ ਸਿਆਣੀਆਂ ਹਿੰਦੂਆਂ ਦਾ ਪਤਾ ਨਹੀਂ ਉਹਦਾ ਮੁਸਲਮਾਨਾਂ ਦਾ, ਫਿਰ ਲੋਕ ਵੀ ਭੱਜ ਲਿਆ ਨਾਲੇ ਗੋਲੀ ਵੀ ਚੱਲਦੀ ਸੀ। ਬਾਬਾ ਜੀ ਕਦੀ ਕੋਈ ਮੁੜ ਕੇ ਆਇਆ ਫਿਰ? ਨਹੀਂ ਕੋਈ ਮੁੜ ਕੇ ਨਹੀਂ ਆਇਆ, ਕਿਸੇ ਨਾਲ ਗੱਲ ਵੀ ਨਹੀਂ ਹੋਈ ਕਦੀ? ਗੱਲ ਇੱਦਾਂ ਆਇਆ ਕਿ ਸਾਡੇ ਬੰਦਾ ਰਹਿੰਦਾ ਬਾਹਰ, ਉਹਦਾ ਸੁਨੇਹਾ ਆਇਆ ਕਿਤੇ ਨਾ, ਅਤੇ ਉਹਨੂੰ ਮੁੰਡਾ ਮਿਲਿਆ ਮੁਸਲਮਾਨਾਂ ਦਾ, ਉਹ ਕਹਿੰਦਾ ਤੇਰੇ ਘਰ ਕਿੱਥੇ? ਪੁੱਛ ਲਿਆ ਕਿ ਸਾਡੇ ਘਰ ਬਸਿਆਲੇ, ਤੇਰੇ ਕਿਹੜੇ? ਅਸੀਂ ਵੀ ਕਹਿੰਦਾ ਬਸਿਆਲੇ ਦੇ ਆ, ਕਹਿੰਦਾ ਸਾਨੂੰ ਬਾਗ ਵਾਲੇ ਕਹਿੰਦੇ। ਮੈਂ ਕਿਹਾ ਫਿਰ ਗਾਮੀ ਦਾ ਪੁੱਤ ਆ, ਫਿਰ ਉਹ ਬਾਗ ਵਾਲੇ ਇਹੀ ਤੇ ਗਾਮੀ ਦੇ ਜਿਹੜਾ ਮਾਰਿਆ ਸੀ। ਹਾਂ, ਉਹ ਮੁੰਡਾ ਮਿਲਿਆ, ਇਹ ਕਿ ਸਾਡੇ ਚੰਨਣ ਮਰ ਗਿਆ, ਇਹਦੇ ਹਾਣ ਦਾ ਜਿਹੜਾ ਮੁੰਡਾ ਤਾ, ਉਹਦੀ ਚਿੱਠੀ ਆਈ ਆ। ਅੱਛਾ ਅੱਛਾ, ਬਾ ਫਿਰ ਮੁੜ ਕੇ ਗੱਲਬਾਤ ਨਹੀਂ ਕੋਈ ਹੋਈ, ਦੋ ਚਿੱਠੀਆਂ ਇਹਦੇ ਆਈਆਂ ਨੇ। ਚਲੋ ਬਾਬਾ ਜੀ, ਕੋਸ਼ਿਸ਼ ਕਰਦਾ ਮੈਂ ਇੱਕ ਵਾਰੀ। ਹਾਂਜੀ, ਆ ਬਾਬਾ ਜੀ ਨੂੰ ਦੱਸਿਓ, ਇਹ ਤੁਹਾਡੇ ਬਜ਼ੁਰਗਾਂ ਨੂੰ ਸਾਰਿਆਂ ਨੂੰ ਜਾਣਦੇ ਆ, ਤੁਹਾਡੇ ਬਾਬਾ ਜੀ ਦਾ ਕੀ ਨਾਂ ਸੀ ਦਾਦਾ ਜੀ ਦਾ? ਰਾਣਾ ਮੌਲਾ ਬਖਸ਼ ਸੀ। ਹਾਂ ਹਾਂਜੀ ਹਾਂਜੀ ਹਾਂਜੀ। ਅੱਛਾ, ਇੱਕ ਰਾਣਾ ਇਕਬਾਲ ਸੀ, ਰਾਣੇ ਇਕਬਾਲ ਦਾ ਵਾਲਦ ਕਤਲ ਹੋ ਗਿਆ ਸੀ 47 ਦੇ ਵਿੱਚ। ਮੁੰਡਾ ਬੰਦੇ ਸੀ, ਉਹ ਦੱਸੋ ਜੀਂਦੇ ਆ ਕਿ ਫੌਤ ਹੋ ਗਏ? ਬਾਬਾ ਜੀ ਆਪਣੇ ਹਾਣੀਆਂ ਦੇ ਨਾਂ ਲਾਓ।
ਮਸਤਾਕ ਮਸਤਾਕ ਹੈਗਾ ਜੀ ਨਹੀਂ ਜੀ ਮਸਤਾਕ ਵੀ ਫੌਤ ਹੋ ਗਿਆ ਲਾਗੋ ਗਾਮੀ ਖਾਨ ਦਾ ਪੁੱਤਰ ਸੀ ਇਕਬਾਲ ਉਹ ਵੀ ਫੌਤ ਹੋ ਗਿਆ ਉਹ ਵੀ ਦੋ ਦੋ ਮੇਰੇ ਦਾਦਾ ਜੀ ਹਨ ਅਮੀਰ ਖਾਨ ਉਹ ਵੀ ਫੌਤ ਹੋ ਗਏ ਨੇ ਹਾਂ ਹਾਂ ਹੋਰ ਰਾਣਾ ਬਾਦ ਹੁੰਦਾ ਸੀ ਇੱਕ ਉਹ ਵੀ ਫੌਤ ਹੋ ਗਿਆ ਅੱਛਾ ਅੱਛਾ ਰਾਣਾ ਬਾਦ ਹਾਂ ਹੈਗਾ ਰਾਣਾ ਬਾਦ ਤਾਂ ਕਦੀ ਸੱਜੂ ਦਾ ਮੁੰਡਾ ਸੱਜੂ ਦਾ ਮੁੰਡਾ ਸੀ ਆਵਾਜ਼ ਦਾ ਨੰਬਰ ਭੇਜੋਗੇ ਜੀ ਜੀ ਆਵਾਜ਼ ਦਾ ਨੰਬਰ ਬਾਅਦ ਦੇ ਫੌਤ ਹੋ ਗਿਆ ਤੇ ਮੁੰਡਾ ਜ਼ੁਲਫਕਾਰ ਉਹ ਹੁੰਦਾ ਫੈਸਲਾਬਾਦ ਉਹਦਾ ਨੰਬਰ ਹੋਰ ਕੋਈ ਨਹੀਂ ਮੈਂ ਭੇਜ ਦਿਆਂਗਾ ਤੁਹਾਨੂੰ ਤੁਗਾ 47 ਪੁੱਛੋ ਹੈਗਾ 47 ਹੈਗਾ ਕੋਈ 47 ਸੀ 47 ਦੇਗਾ ਸੱਜੂ ਦਾ ਪੁੱਤ 47 ਬੜਾ ਸੱਜੂ ਦਾ ਪੋਤਾ ਸੀ ਕੋਈ 47 ਇਦਾਂ ਕਹਿੰਦੇ ਕੋਈ 47 ਸੱਜੂ ਦਾ ਮੁੰਡਾ ਸੱਜੂ ਦਾ ਪੁੱਤਰ ਹੈ ਸੀ ਆਬਾਦ ਲਈ ਆਬਾਦ ਖਾਂ ਇਹ ਦੁਆ ਛੱਜ ਪਾ 47 ਫੌਤ ਹੋ ਗਿਆ 47 ਸਰਦਾਰ ਅਲੀ ਨਾ 47 ਸਿੱਧਾ 47 ਗਾਮੀ ਖਾਂ ਜਿਹੜਾ ਸੀ ਨਾ ਉਹ ਇੰਡੀਆ ਵਿੱਚ ਹੀ ਕਤਲ ਹੋ ਗਿਆ ਸੀ 47 ਦਰੌਲੇ 'ਚ ਉਹਦਾ ਮੁੰਡਾ ਇਕਬਾਲ ਖਾਂ ਸੀ ਉਹ ਵੀ ਕਤਲ ਹੋ ਗਿਆ ਉਹਦਾ ਪੋਤਾ ਹੈ ਵੀ ਇਸਲਾਮਾਬਾਦ ਹੁੰਦਾ ਅਕਵਾਲ ਹੈਗਾ ਦੇਖੋ ਤਾਂ ਨਹੀਂ ਅਕਵਾਲ ਕਤਲ ਹੋ ਗਿਆ ਸੀ ਜਾਂ ਵੈਸੇ ਹੀ ਫੌਤ ਹੋਇਆ ਸੀ ਤੇ ਬਜ਼ੁਰਗੋ ਹੋਰ ਤੁਹਾਡੇ ਹਾਣ ਦਾ ਕੋਈ ਪੁੱਛ ਲਓ ਤੁਸੀਂ ਇਹ ਬਜ਼ੁਰਗਾਂ ਨੂੰ ਪੁੱਛ ਕੇ ਸਾਡੀਆਂ ਰਹਿਸ਼ਾਂ ਦੀ ਤਸਵੀਰਾਂ ਦੇ ਵੀਡੀਓ ਬਣਾ ਦਿਓ ਤੇ ਬਾਜ ਸਾਰੀ ਜ਼ਿੰਦਗੀ ਜੋ ਕੰਮ ਕਰੋਗੇ ਤਾਬੇਦਾਰ ਆ ਨਹੀਂ ਤੁਸੀਂ ਇੱਕ ਮਿੰਟ ਠਹਿਰੋ ਉਹ ਵੀ ਕਰਦੇ ਆ ਬਜ਼ੁਰਗੋ ਦੱਸੋ ਤਾਂ ਆਪਣੇ ਹਾਣੀਆਂ ਦੇ ਨਾਂ ਹੋਰ ਪੁੱਛੋ ਮਾਖੀ ਹੈਗਾ ਬੱਤੀ ਦਾ ਮੁੰਡਾ ਮਾਖੇ ਵੀ ਫੌਤ ਹੋ ਗਿਆ ਪਰਿਵਾਰ ਚਲਾ ਗਿਆ ਸਾਰੇ ਬਗੈਰ ਲੰਬਰਦਾਰ ਤੇ ਹਾਂਜੀ ਸਾਰੇ ਹੀ ਪਹੁੰਚ ਗਏ ਹਨ ਸਿਰਫ ਗਾਮੀ ਖਾਨ ਕਤਲ ਹੋਇਆ ਸੀ ਬਾਕੀ ਸਾਰੇ ਪਾਕਿਸਤਾਨ ਪਹੁੰਚ ਗਏ ਹਨ ਉਹ ਚੂੜੇ ਖਾਨ ਦਾ ਟੱਬਰ ਅਲੀ ਅਹਿਮਦ ਹੋਣੀ ਦੱਸਿਓ ਹੁਣ ਕਿੰਨਿਆਂ ਪਿੰਡਾਂ ਦੇ ਵਿੱਚ ਬੈਠੇ ਆ ਤੁਸੀਂ ਬਸਿਆਲੇ ਵਾਲੇ ਗਾਮੀ ਦੇ ਪੋਤੇ ਹੋਏ ਨਹੀਂ ਗਾਮੀ ਦੇ ਪੋਤੇ ਨੀ ਜੀ ਤੁਸੀਂ ਗਾਮੀ ਦੇ ਪੋਤੇ ਨੀਗੇ ਤੁਸੀਂ ਤਾਂ ਦੂਜੇ ਦੇ ਆ ਸਾਡੇ ਅੱਲਾ ਬਖਸ਼ ਚਲੋ ਤੁਹਾਡਾ ਜਿੱਥੇ ਘਰ ਸੀ ਉਹਦੀ ਵੀਡੀਓ ਬਣਾ ਲੈਣੇ ਆ ਜੀ ਚਲੋ ਠੀਕ ਆ ਜੀ ਫਿਰ ਚੰਗਾ ਬਜ਼ੁਰਗੋ ਕਹਿ ਦੋ ਚੰਗਾ ਚੰਗਾ ਜੀ ਮਹਾਰਾਜ ਚੰਗਾ ਰਹੋ ਮਹਾਰਾਜ ਚੰਗੇ ਰਹੋ ਉਹ ਕਿਤੇ ਚਿੱਠੀ ਚੁੱਠੀ ਪਾ ਰਿਹਾ ਕਰੋ ਬਸਿਆਲੇ ਨੂੰ ਬਸਿਆਲੇ ਚਿੱਠੀ ਪਾ ਰਿਹਾ ਕਰੋ ਕਹਿੰਦੇ ਚੱਕਰ ਲਾਵਾਂਗੇ ਚੱਕਰ ਆ ਜਾਓ ਪਿੰਡ ਆ ਜਾਓ ਆ ਗਿਆ ਦੋ ਚਾਰ ਪੁਰਾਣੇ ਬੰਦੇ ਬੈਠੇ ਆ ਅਸੀਂ ਅੱਛਾ ਜੀ ਸਾਡੇ ਘਰਾਂ ਦੀ ਵੀਡੀਓ ਬਣਾ ਕੇ ਭੇਜ ਦਾਂਗੇ ਬਸ ਚਾਚਾ ਜੀ ਇਹ ਫੜਾ ਸਾਨੂੰ ਪਿੰਡ ਆਪਣਾ ਦੇਖ ਲਈਏ ਚੱਲ ਬਣਾ ਦੇ ਭੇਜ ਦੇਵੇ ਕੋਈ ਗੱਲ ਨੀ ਤੁਸੀਂ ਹੋਰ ਵੀ ਘਰ ਤੁਹਾਡੇ ਜਾ ਆ ਜਾਓ ਤੁਸੀਂ ਕਦੇ ਫਿਰਦਾ ਜਾਓ ਆ ਕੇ ਚਲੋ ਠੀਕ ਆ ਜੀ ਚਲੋ ਵਧੀਆ ਵਧੀਆ ਹੁਣ ਤੁਸੀਂ ਸੁਣ ਲਿਆ ਵੀ ਬਾਕੀ ਗਾਮੀ ਖਾਨ ਨੂੰ ਛੱਡ ਕੇ ਬਾਕੀ ਸਹੀ ਸਲਾਮਤ ਪੁੱਜ ਗਏ ਸਾਰੇ ਚੱਲੇ ਗਏ ਸਾਰੇ ਚੱਲੇ ਗਏ ਪਰ ਹੁਣ ਉੱਥੇ ਜਾ ਕੇ ਬਚਿਆ ਕੋਈ ਨਹੀਂ ਹੁਣ ਤੁਹਾਡੇ ਉੱਥੇ ਮਰ ਗਿਆ ਦਾਦਾ ਮੈਂ ਮਰ ਗਿਆ ਬਜ਼ੁਰਗ ਫੇਰ ਵੀ ਅਸੀਂ ਵੀ ਹੁਣ ਮਰਨੇ ਜਾਣੇ ਅਸੀਂ ਕਿਹੜੇ ਸਾਡੇ ਉਹਦੇ ਨਾਲ ਦੇ ਮਰ ਗਏ ਇੱਕ ਉਹਦੇ ਸਾਡੀ ਉਮਰ ਵੱਧ ਗਈ ਨਹੀਂ ਸਾਰੀ ਉਮਰ ਮੇਰੀ ਉਮਰ ਦੋ ਬੰਦੇ ਤਾਂ ਰਹਿੰਦੇ ਆ ਮੇਰੇ ਮੇਰੇ ਜਿਹੜੇ ਹਾਣ ਹੁਣ ਸਭ ਚਲੇ ਗਏ ਬਾਬਾ ਜੀ ਹੁਣ ਆਪਾਂ ਪਿੰਡ ਦੇ ਵਿੱਚ ਮਾੜਾ ਜਿਹਾ ਤੁਸੀਂ ਮੇਰੇ ਨਾਲ ਚੱਲਣਾ ਪਿੰਡ ਦੀ ਆਪਾਂ ਵੀਡੀਓ ਬਣਾ ਲਈ ਚਲੋ ਚਲੋ ਅੱਛਾ ਤੁਹਾਡੇ ਹਾਣੀ ਕਿਹੜੇ ਸੀਗੇ ਸਾਡੇ ਹਾਣੀ ਇੱਕ ਤਾਂ ਜਿਹੜਾ ਮਸਤਾਕ ਦਾ ਛੋਟਾ ਭਰਾ ਸੀ ਅੱਛਾ ਕੀ ਨਾਂ ਸੀ ਹਰਬਲਾਸ ਹਰਬਲਾਸ ਨਾਂ ਸੀ
ਛੋਟੇ ਦਾ। ਅੱਛਾ ਜੀ। ਇਹ ਸਾਰੇ ਅਸੀਂ ਇਕੱਠੇ ਪੜ੍ਹਦੇ ਵੀ ਰਹੇ ਥੋੜ੍ਹਾ ਚਿਰ। ਅੱਛਾ ਜੀ। ਲੋਕ ਜਿਵੇਂ ਤਾਂ ਅਸੀਂ ਪੜ੍ਹੀਆਂ ਵੀ ਆ ਪਹਿਲਾਂ 47 'ਚ ਪਹਿਲਾਂ। ਕਿਹੜਾ ਸਕੂਲ ਸੀਗਾ? ਸਕੂਲ ਸਢਾਲਾ ਚੌਰ ਸੀ। ਇਹ ਪੜ੍ਹਾਉਣ ਦੇ ਕੌਣ ਸੀਗੇ ਟੀਚਰ? ਪੜ੍ਹਾਉਂਦੇ ਸੀਗੇ ਮੌਲਵੀ ਸੀਗਾ ਮਹਾਲੋਂ ਅਤੇ ਅੱਲਾ ਬਖਸ਼। ਅੱਲਾ ਬਖਸ਼। ਅੱਛਾ। ਅੱਛਾ ਇੱਕ ਗੱਲ ਦੱਸਿਓ ਕਿ ਤੁਸੀਂ ਫਿਰ ਬੜੀ ਸਾਲਾਂ ਬਾਅਦ ਗਏ। ਹਾਂ। ਨਨਕਾਣਾ ਸਾਹਿਬ। ਨਨਕਾਣਾ ਸਾਹਿਬ। ਹਾਂ। ਕੋਈ ਮਿਲਿਆ ਨਹੀਂ ਆਪਣੇ ਪਿੰਡ ਦਾ? ਸਾਨੂੰ ਪਿੰਡ ਦਾ ਨਹੀਂ ਕੋਈ ਇੱਥੇ ਮਿਲਿਆ, ਸਿਰਫ ਸਾਨੂੰ ਮਿਲਿਆ ਇੱਥੇ ਆਪਣੇ ਨਵੇਂ ਸ਼ਹਿਰ ਅਤੇ ਗਾਂ ਜਾਲੜੇ ਦਾ। ਜੀ ਜੀ। ਇੱਕ ਮਿਲੇ ਸਾਨੂੰ ਹੁਸ਼ਿਆਰਪੁਰ ਦੇ। ਖਾਸ ਹੁਸ਼ਿਆਰਪੁਰ ਦੇ ਜਾਂ ਪਿੰਡ ਸੀ? ਪਿੰਡ ਸੀ ਪਰਿਆ ਉਹਦਾ ਕੋਈ। ਕਿਹੜਾ ਪਿੰਡ ਸੀ? ਮੈਨੂੰ ਇਹ ਨਹੀਂ ਯਾਦ ਪਿੰਡ ਕਿਹੜਾ, ਜਾਣੀ ਉੱਥੇ ਅਸੀਂ ਮੈਨੂੰ ਵੀ 5-6 ਸਾਲ ਗਏ ਨੂੰ। ਮੈਂ ਤਾਂ ਹੀ ਕਹਿੰਦਾ ਕਿ ਉਹਨਾਂ ਦਾ ਫੋਨ ਲਵੋ ਜੇ ਅਸੀਂ ਫਿਰ ਪ੍ਰੋਗਰਾਮ ਬਣਾਵਾਂਗੇ ਅਸੀਂ ਮਿਲ ਕੇ ਆਵਾਂਗੇ। ਹਾਂ ਬਿਲਕੁਲ ਬਿਲਕੁਲ। ਕਿ ਸਾਨੂੰ ਹੁਣ ਪਤਾ ਆ ਜਿਹੜੇ ਬੰਦੇ ਸਾਡੇ ਨਾਲ ਗਏ ਸੀ ਹੋਰ ਵੀ ਗਏ ਨਾ, ਉਹਨਾਂ ਦੀ ਹੁੰਦੀ ਆ ਜਿਹੜੇ ਉੱਧਰੋਂ ਆਏ ਸੀ ਜਦੋਂ ਛੋਟੀ ਉਮਰ 'ਚ ਆ ਗਏ, ਉਹ ਫਿਰ ਉਹਨਾਂ ਨੂੰ ਮਿਲਣ ਜਾਂਦੇ ਹੁੰਦੇ, ਆਪਣੇ ਪਿੰਡ ਦੇਖਣ ਜਾਂਦੇ ਹੁੰਦੇ ਜਾਂਦੇ ਹੁੰਦੇ ਸੀ। ਉਹ ਸਾਨੂੰ ਨਨਕਾਣਾ ਸਾਹਿਬ ਮਿਲ ਕੇ ਫਿਰ ਉਹਨੇ ਸਾਨੂੰ ਦੱਸਿਆ ਕਿ ਅਸੀਂ ਤੁਹਾਨੂੰ ਹੁਣ ਉੱਥੇ ਮਿਲਾਂਗੇ ਲਾਹੌਰ, ਅਸੀਂ ਨਾ ਪੰਜਾ ਸਾਹਿਬ ਜਾਣਾ, ਅਸੀਂ ਬੰਦੇ ਸਾਡੇ ਆਏ ਲੈਣ ਗੱਡੀਆਂ ਲੈ ਕੇ, ਅਸੀਂ ਉਹਨਾਂ ਨਾਲ ਚੱਲਣਾ ਆਪਣੇ ਪਿੰਡਾਂ ਨੂੰ। ਉਹ ਸਾਰੇ ਪਿੰਡਾਂ 'ਚ ਆਪਣੇ ਗੇੜਾ ਕੱਢ ਕੇ ਫਿਰ ਸਾਨੂੰ ਆ ਕੇ ਇੱਥੇ ਲਾਹੌਰ ਆ ਕੇ ਮਿਲੇ ਆ। ਅੱਛਾ ਘੁੰਮਿਆ ਸਾਰੇ? ਹਾਂ ਅਸੀਂ ਉੱਥੇ 11 ਦਿਨ ਰਹੇ ਹਾਂ, 11 ਦਿਨ ਅਸੀਂ ਵਾਪਸ ਆਏ ਸੀ। ਤੁਹਾਨੂੰ ਬਸਿਆਲੇ ਦਾ ਜਾਂ ਨੇੜੇ ਤੇੜੇ ਦਾ ਕੋਈ ਨਹੀਂ? ਸਾਨੂੰ ਇੱਥੇ ਲਾਗੇ ਦਾ ਕੋਈ ਨਹੀਂ ਮਿਲਿਆ। ਤੁਹਾਡੇ ਮਨ 'ਚ ਤਾਂ ਹੋਣਾ ਕੋਈ ਮਿਲੇ? ਅਸੀਂ ਟੋਲਦੇ ਸੀਗੇ, ਸਾਨੂੰ ਉੱਦਾਂ ਉਹਨੇ ਪਿਆਰ ਬਹੁਤ ਕੀਤਾ, ਜਿੱਥੇ ਸਮਾਨ ਵੀ ਲੈਣ ਜਾਂਦਾ ਦੁਕਾਨ 'ਤੇ ਉਹਨੇ ਸਾਨੂੰ ਪਹਿਲਾਂ ਚਾਹ ਪਾਣੀ ਭਰਾਉਣਾ, ਫਿਰ ਵੀ ਕਹਿਣਾ ਪੰਜਾਬ ਦੇ ਸਾਡੇ ਬੰਦੇ ਆਏ ਵਾ। ਠੀਕ। ਇਸ ਕਰਕੇ ਸਾਰੀਆਂ ਗੱਲਾਂ ਮਤਾਂ ਅਸੀਂ ਹੁਣ ਵੀ ਮੈਂ ਪ੍ਰੋਗਰਾਮ ਬਣਾਉਣਾ ਕਦੇ ਜੇ ਗੱਲ ਬਣ ਗਈ ਤਾਂ ਮੈਂ ਤੁਹਾਨੂੰ ਕਿਹਾ ਨੰਬਰ ਫੋਨ ਦਾ ਹੋਏ ਆਦਮੀ ਨੰਬਰ ਫੋਨ ਕਰਕੇ ਸਾਰੀ ਗੱਲਬਾਤ ਨੰਬਰ ਤੁਹਾਨੂੰ ਮੈਂ ਦੇ ਦਿੰਦਾ ਜੀ। ਹਾਂ ਅਤੇ ਚਲੋ ਠੀਕ ਆ ਜੀ, ਫਿਰ ਮਿਲਦੇ ਹਾਂ ਜੀ। ਥੈਂਕ ਯੂ। ਥੈਂਕ ਯੂ। ਇਹ ਪਹਿਲਾਂ ਨੇ ਦੁਕਾਨ ਆ ਰਹੇ ਜੀ ਇੱਥੇ। ਅੱਛਾ ਪਹਿਲਾਂ ਤੁਸੀਂ? ਹਾਂ ਉੱਚੀ ਜਗ੍ਹਾ? ਹਾਂ ਹਾਂ ਜੀ, ਗਾਮੀ ਖਾਨਾ ਸਾਰਾ ਹਾਲ। ਅੱਛਾ ਅੱਛਾ, ਉਹ ਜਿਹੜੇ ਮੁੰਡੇ ਨੇ ਗੱਲ ਕੀਤੀ? ਹਾਂ ਜੀ, ਉਹਦਾ ਉਹਨਾਂ ਗਾਹਾਂ ਆ। ਅੱਛਾ ਅੱਛਾ, ਉਹ ਗਾਹਾਂ ਆ ਇੱਥੇ ਇੱਥੇ ਇਹ ਪੈ ਗਿਆ ਸਾਡੇ ਆਇਓ ਬਜ਼ੁਰਗ ਦਵਾਈਆਂ ਭਰ ਰਹੇ ਨੇ ਬੀਤੇ ਜ਼ਮਾਨੇ ਦੀਆਂ। ਉਹ ਵਕਤ ਸਮਾਂ ਲੰਘ ਗਿਆ, ਲੇਕਿਨ ਚੰਗੇ ਭਾਗਾਂ ਨੂੰ ਬਜ਼ੁਰਗ ਸਾਡੇ ਨਾਲ ਨੇ। ਆ ਸਾਰਾ ਹਾਰ ਗਾਮੀ ਖਾਨਾ ਦਾ ਜੀ ਇੱਥੇ। ਅੱਛਾ। ਜੋ ਤਹਿਸੀਲਦਾਰ ਮਕਲਾਵਰ ਪਟਵਾਰੀ ਸਾਹਿਬ ਇੱਥੇ ਆ ਕੇ ਸਾਰੇ ਬਹਿੰਦੇ ਤੇ ਆਹ ਮਕਾਨ ਬਣੇ ਉੱਥੇ। ਹਾਂਜੀ, ਮਤਲਬ ਜੋ ਚੌਧਰੀ ਅਫਸਰ ਇੱਦਾਂ ਕੋ ਬਹਿੰਦੇ ਤੇ ਇੱਥੇ ਬਹਿੰਦੇ ਤੇ ਆਹ ਸਾਰਾ ਬਣਿਆ ਦਾ ਮਕਾਨ। ਆਹ ਚੌਂਤਾ ਬਾਹਰ ਇਹਦਾ ਹੁਣ ਢਾਹ ਟੂ ਕੇ ਪੱਧੇ ਕਰਦੇ ਉੱਦਾਂ ਹੀ ਬਹੁਤ ਵਿਹਲਾ ਤਾ। ਬਜ਼ੁਰਗੋ ਇੱਕ ਗੱਲ ਦੱਸਿਓ, ਜਦੋਂ ਤੁਸੀਂ ਆ ਤੌੜ ਦੇਖਦੇ ਆ ਖੋਲਾ ਵੇਖਦੇ ਆ, ਹਾਂਜੀ, ਤੁਹਾਨੂੰ ਪੁਰਾਣੀਆਂ ਰੌਣਕਾਂ ਯਾਦ ਆ ਜਾਂਦੀਆਂ? ਹਾਂਜੀ ਹਾਂਜੀ, ਦੇਖੋ ਜੀ ਜਾ ਦੇਖੋ ਢਾਇਓ ਆ, ਫਿਰ ਬਹੁਤ ਫਰਕ ਪੈ ਗਿਆ ਸਮੇਂ ਦਾ, ਫਰਕ ਦਾ ਅੰਤਰ ਆ। ਆਹ ਸਾਰੇ ਪਾਸਾ ਖੁੱਲਾ ਇਹਦਾ, ਹਾਂ ਇੱਥੋਂ ਇੱਥੇ ਦਰਵਾਜ਼ਾ ਆਉਣਾ ਦਾ ਇੱਥੇ ਬਹੁਤ ਜੀ ਰੌਣਕਾਂ। ਵਿਆਹ ਨਾ ਵਿਆਹਾਂ ਜਾਣਾ ਚਾਹੀ, ਵਿਆਹਾਂ ਜਾਂਦੇ ਪਤਾ ਕਿ ਆਉਣਾ ਜਦ ਨਿਕਾਹ ਪੜਨਾ, ਉਹ ਅੰਨੀ ਕਾਣੀ ਕਪੂਲ ਆਦੀ ਕਪੂਲ ਕੱਪੜਾ ਦਿੱਤਾ, ਹੁਣ ਤਾਂ ਨੰਗੇ ਮੂੰਹ ਫਿਰਨੀ ਏਦਾਂ। ਅੱਲਾ ਬਖਸ਼ ਦਾ ਜਿਹੜਾ ਮੁੰਡਾ ਗੱਲ ਕਰਦਾ ਸੀ ਉਹ ਰਾਜਪੂਤ ਆ।
राजपूत दस नहीं मंदिर बनया जिते मंदिर ओके जी चलो ठीक है। हाँ जी की होया सी मुसलमान की मिलिट्री आ गई इतने इतों उपरों उपर डाला अपने आप टुट के इतना बच गए जानी गड्डी बच गई बन गई इतने भी खेलना गुरुद्वारे भी खेली जाना कौडा खेली गामी की हवेली भी खेली जाना कौडा खेली ताश खेली जानी पुरानिया रौनक इतने कि बड़िया रौनक जी इतने आ भी नाल जगह बनी आ भी फकीर आई अच्छा अच्छा हाँ भी कमर वा अच्छा अच्छा पिपल कि पुराना जी ये 2 साल हो गया होना इन बहुत बड़ा पेपर का डाल ना कोठिया वगैरह सारे ये अपने आप चुट चुट के देख गया हूँ अच्छा तुम इतने रौनक देखी रौनक बहुत अंतर रौनक इतने नगलों तमाशे होने हूँ तो है ही कख पहला कवर है जी इतने भी कवर दबर इतने कवर दी इतने एक आ जगह पई आ रहम खान लंबरदार सलाम करते हैं उस वेले अड़के अड़के गुरुद्वारा बनवाया मुसलमान जो गुरुद्वारा बना चाहते अच्छा अड़के मुसलमान दबिया दब के ਕਹਿੰਦਾ ਤੁਸੀਂ ਜਾ ਕੇ ਹਾਲਾ ਲਾਲਾ ਕਰ ਰਹੇ ਮਸੀਤ ਜਾ ਕੇ ਇਹ ਨਹੀਂ ਪੰਗ ਵਗੈਰਾ ਖੋਲ ਸਕਦੇ ਰਾਤ ਰਾਤ ਭੇਤ ਲਵਾ ਤੇ ਤੇ ਰਾਤ ਨੂੰ ਪਹਿਲਾਂ ਕਿ ਮਹਾਰਾਜ ਪੀੜ ਖੋਲ ਦਿੱਤੀ ਸੀ ਆਹ ਮਸੀਤ ਬਣੀ ਉਹਨਾਂ ਦੀ ਅਤੇ ਸਾਡੀ ਸੋਟ 'ਚ ਬਣੀ ਇਹ ਵੀ ਵਾਹ ਜੀ ਵਾਹ ਇਹ ਅੰਦਰ ਕੋਈ ਬਾਹਰ ਨਹੀਂ ਸਾਡੇ ਜਾਂਦੇ ਲਾਇਓ ਜਾਂ ਸੁੰਬਰ ਸਵੇਰੇ ਸਾਰਾ ਕਰਦੀ ਆ ਉਹ ਫਕੀਰ ਦੇ ਲਾ ਉੱਥੇ ਮੁੰਡਾ ਦਿਖਾਉਣਾ ਬੈਠਾ ਉੱਥੇ ਆਹ ਵੀ ਦੇ ਲਾ ਕੇ ਕਿੰਨੀ ਸੇਵਾ ਕਰਦੇ ਆ ਲਓ ਜੀ ਇੱਕ ਬੜੀ ਖੁਸ਼ੀ ਦੀ ਗੱਲ ਆ ਕਿ ਜਿਹੜੇ ਇੱਥੋਂ ਗਏ ਸੀ ਉਹਨਾਂ ਦੇ ਪੋਤੇ ਨਾਲ ਗੱਲ ਕਰਾਈ ਆ ਪੋਤੇ ਨਾਲ ਗੱਲ ਕਰਦੇ ਸਾਰੇ ਕਹਿਮ ਆ ਗਿਆ ਕਿ ਲੰਮੋਦਰ ਗਾਮੀ ਮਰਿਆ ਬਾਅਦ ਦਿੱਤੇ ਬਾਅਦ ਸਾਰੇ ਕਹਿਮ ਆ ਇੱਕ ਉਹ ਇੱਕ ਕਲੰਕ ਆ ਤੁਸੀਂ ਮਹਿਸੂਸ ਕਰਦੇ ਆ ਵੀ ਨਹੀਂ ਮਾਰਨਾ ਚਾਹੀਦਾ ਨਹੀਂ ਮਾਰਨਾ ਚਾਹੀਦਾ ਅਸੀਂ ਵੀ ਕਰਦੇ ਮਹਿਸੂਸ ਹੋ ਵਾਕਈ ਚਾਹੀਦਾ ਬਹੁਤ ਭਲਾ ਮਾਂ ਸਾਰਨੀ ਦਾ ਕਿਹੜੇ ਕਹਿੰਦਾ ਕੋਈ ਲੰਮਰਦਾਰ ਦਾ ਉਹ ਕਹਿੰਦੇ ਕਿਸੇ ਨੂੰ ਕਹਿਣਾ ਕਿਹੜਾ ਕੋਈ ਪੱਠੇ ਬਾਹ ਲਿਆਵੇ ਕੋਈ ਕੋਈ ਖੇਤ ਚਾਰ ਲਵੇ ਹਾਂ ਉਹ ਬਾਜਿਓ ਬਾਜਿਓ ਬਸ ਐਡਾ ਦਾਨਾ ਬੰਦਾ ਮਾਂ ਬਹੁਤ ਦਾਨਾ ਬੰਦਾ ਚਲੋ ਜੀ ਉਹਦਾ ਅਫਸੋਸ ਕਰਨਾ ਬਣਦਾ ਹਾਂ ਜੀ ਚਲੋ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਮਿਹਰਬਾਨੀ ਜੀ ਸ਼ੁਕਰੀਆ।